ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਕਿੱਥੋਂ ਹੈ ਸਰ ਆਪਾਂ? ਮੈਂ ਲੁਧਿਆਣੇ ਤੋਂ ਹਾਂ ਜੀ। ਠੀਕ ਹੈ ਜੀ। ਕੀ ਨਾਮ ਤੁਹਾਡਾ? ਬਲਜਿੰਦਰ ਸਿੰਘ ਜੀ। ਬਲਜਿੰਦਰ ਸਿੰਘ। ਕੀ ਸਮੱਸਿਆ ਸਰ ਆਪਣੀ? ਸਰ ਮੈਂ ਤਕਰੀਬਨ 45 ਸਾਲ ਪਹਿਲਾਂ ਨਾ ਛੱਤ ਗਿਰ ਗਿਆ ਸੀਗਾ। ਅੱਛਾ ਜੀ। ਗਿਰਨ ਨਾਲ ਮੇਰੀ ਬੈਕ ਤੇ ਲੋਅਰ ਜਿਹੜੀ ਹੈਗੀ ਹੈ ਜੀ। ਉਹਦੇ ਤੇ ਚੋਟ ਲੱਗ ਗਈ ਸੀ। ਓਕੇ। ਉਹਦੀ ਚੋਟ ਕਰਕੇ ਫਿਰ ਮੈਨੂੰ ਡਾਕਟਰ ਅੱਛਾ ਨਹੀਂ ਮਿਲਿਆ ਸੀ, ਤਾਂ ਉਸ ਵੇਲੇ ਉਹਨਾਂ ਨੇ ਮੈਨੂੰ ਬੈੱਡ ਤੇ ਸਟੇਟ ਬੈੱਡ ਦੇ ਉੱਤੇ ਰੈਸਟ ਕਰਨ ਨੂੰ ਕਿਹਾ। ਓਕੇ। ਲੇਕਿਨ ਉਹ ਸਲੋ ਜਿਹੜੀ ਪ੍ਰੋਬਲਮ ਸੀ ਉਹ ਉੱਥੇ ਹੀ ਸਟਕ ਹੋ ਗਈ ਜੀ। ਸਟਕ ਹੋਣ ਕਰਕੇ ਤੇ ਉਹ ਮੈਨੂੰ ਨਾ ਹੁਣ ਜਦੋਂ ਉੱਠਦਾ ਬੈਠਦਾ ਵਾ ਕਾਫੀ ਟਾਈਮ ਤੋਂ ਜੀ। ਇਸ ਤਰ੍ਹਾਂ ਲੱਗਦਾ ਜਿਵੇਂ ਮੇਰੇ ਕੁੱਬ ਰਹਿ ਜਾਂਦਾ ਥੋੜਾ ਜਿਹਾ, ਤੇ ਮੈਨੂੰ ਬੈਕ ਸਾਈਡ ਥੋੜਾ ਸਟਿਚ ਕਰਨਾ ਪੈਂਦਾ ਹੱਥ ਰੱਖ ਕੇ ਪਿੱਠ ਤੇ। ਸੈਕਿੰਡ ਤਕਰੀਬਨ 2004 ਚ ਮੈਂ ਫਿਰ ਇੱਕ ਵਾਰੀ weight ਸੀ ਮੇਰੇ ਹੱਥ 'ਚ 60 ਕਿਲੋ, ਓਕੇ। ਤੇ ਮੈਂ ਸਲਿਪ ਕਰ ਗਿਆ ਸੀਗਾ ਤੇ ਬੈਠਵੇਂ ਭਾਰ ਗਿਰ ਗਿਆ। ਓਕੇ। ਹੱਥ 'ਚ ਹੀ weight ਰਹਿ ਗਿਆ ਮੇਰੇ, ਤੇ ਉਹਦੇ ਨਾਲ ਮੇਰੇ ਜਿਹੜੇ ਹੈ ਨੈਕ ਦੀ ਬੈਕ ਸਾਈਡ ਦੇ ਉੱਤੇ ਜਿਹੜੇ ਝਟਕਾ ਲੱਗ ਗਿਆ। ਬੈਠਣ ਕਰਕੇ ਉਹ ਜੀ। ਤਿੰਨ ਕੁ ਮਣ ਕੇ ਸ਼ਾਇਦ ਦਬ ਗਏ ਨੇ, ਓਕੇ। ਜਿਹਦੇ ਕਰਕੇ ਮੇਰੇ ਸ਼ੋਲਡਰ ਬਿਲਕੁਲ ਇੱਥੇ ਰੁਕ ਗਏ ਸੀ। ਠੀਕ ਹੈ ਜੀ। ਤੇ ਫਿਰ ਕੁਝ ਪਹਿਲਾਂ ਤਾਂ ਮੈਂ ਮਸਾਜ ਵਗੈਰਾ ਕਰਾਂਦਾ ਰਿਹਾ ਜੀ। ਉਹਦੇ ਨਾਲ ਥੋੜੀ ਜਿਹੀ ਮੇਰੀ ਮੂਵਮੈਂਟ ਹੋ ਜਾਂਦੀ ਸੀ ਬੋਡੀ ਦੀ, ਬੈਸਟ ਹੋ ਗਈ। ਬੈਸਟ ਹੈ ਜੀ। ਠੀਕ ਹੈ। ਕੋਈ ਟਾਈਮ ਇਦਾਂ ਦਾ ਆਇਆ ਕਿ ਫਿਰ ਮੇਰੀ ਜਿਹੜੀ ਨਾ ਨੈਕ ਤੇ ਹੈਡੇਕ ਹੋਣ ਲੱਗ ਗਈ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਮੇਰੀ ਨੈਕ ਦੀ ਸਵੈਲਿੰਗ ਬਹੁਤ ਹੋ ਜਾਂਦੀ ਹੈ, ਤੁਸੀਂ ਹੁਣ ਵੀ ਦੇਖ ਸਕਦੇ ਹੋ ਕਾਫੀ ਸਵੈਲਿੰਗ ਹੈ। ਓਕੇ। ਤੇ ਕਈ ਵਾਰੀ ਤਾਂ ਮੇਰੀ ਬੈਕ ਤੇ 2 ਤੋਂ 2.5 ਇੰਚ ਮੋਟੀ ਜਿਹੜੀ ਹੋ ਜਾਂਦੀ ਹੈ ਮੇਰੀ ਸਕਿਨ ਜਿਹੜੀ ਹੈ। ਉਹ ਹੋਇਆ ਕੀ ਹੈ ਤੁਹਾਡੇ ਇੱਥੇ ਡਿਸਕੰਪ੍ਰੈਸ਼ਨ ਜੀ। ਮਲਟੀਪਲ ਜਗ੍ਹਾ ਤੇ। ਜੀ। ਪਹਿਲਾਂ ਤਾਂ ਲੰਬਰ ਰੀਜਨ ਤੁਹਾਡਾ ਫੜ ਹੋਇਆ ਹੈ, ਠੀਕ ਹੈ ਜੀ। ਹੁਣ ਜਿਹੜਾ ਹੈਗਾ ਤੁਹਾਡਾ ਅਸੀਂ ਗੱਲ ਕਰੀਏ ਜਿਹੜਾ ਸਰਵਾਈਕਲ ਰੀਜਨ ਆ ਜੀ। ਉਹ ਪਲੱਸ ਥੋਰੈਸਿਕ ਰੀਜਨ ਵੀ ਤੁਹਾਡਾ ਜਿਹੜਾ ਹੈਗਾ ਬੈਕ ਸਾਈਡ ਤੇ, ਜੀ। ਜੀ। ਇਹ ਵੀ ਜਿਹੜਾ ਹੈਗਾ ਇਹ ਵੀ ਕੰਪਰੈਸ਼ਨ ਦੇ ਵਿੱਚ ਹੈਗਾ। ਜੀ। ਜਿਹੜਾ ਤੁਸੀਂ ਗੱਲ ਕਰਦੇ ਹੋ ਰੀਸੈਂਟਲੀ ਜਿਹੜਾ ਤੁਹਾਡਾ ਇੰਸੀਡੈਂਟ ਹੋਇਆ ਸੀਗਾ, ਜੀ। ਜੀ। ਵੇਟ ਚੱਕ ਕੇ ਗਿਰੇ ਸੀਗੇ, ਹਾਂਜੀ। ਉਹਦੇ ਨਾਲ ਕੰਪਰੈਸ਼ਨ ਆਇਆ ਹੋਇਆ। ਜੀ। ਤੇ ਫਿਰ ਹੈਡੇਕ ਕਿੰਨੀ ਕੁ ਰਹਿੰਦੀ ਹੈ? ਹੈਡੇਕ ਤਾਂ ਰਹਿੰਦੀ ਹੈ ਜੀ, ਤਕਰੀਬਨ ਮੈਂ ਕਈ ਵਾਰੀ ਮੇਰਾ ਹਾਫ ਹੈਡ ਰਹਿੰਦਾ, ਤੇ ਕਈ ਵਾਰੀ ਉੱਪਰ ਹੈਡ ਬਹੁਤ ਦਰਦ ਹੁੰਦੀ ਰਹਿੰਦੀ ਹੈ। ਓਕੇ। ਤੁਹਾਡੀ ਆਪਾਂ ਅਲਾਈਨਮੈਂਟ ਕਰਦੇ ਹਾਂ। ਜੀ। ਜੀ ਸਰ। ਫਿਰ ਬਾਅਦ ਚ ਦੇਖਾਂਗੇ। ਜ਼ਰੂਰ ਸਰ, ਥੈਂਕ ਯੂ। ਸਰ ਸਭ ਤੋਂ ਪਹਿਲਾਂ ਤਾਂ ਇਹ ਹੈਗਾ ਵੀ ਤੁਹਾਡੀ ਜਿਹੜੀ ਲੈਫਟ ਲੈਗ ਹੈਗੀ ਹੈ ਅਪਰੋਕਸ 1 ਇੰਚ ਛੋਟੀ ਹੈ। ਹੁਣ ਥੋੜਾ ਜਿਹਾ ਸਹੀ ਹੈ, ਬਿਲਕੁਲ ਬੜੀ ਰਿਲੈਕਸ ਟੋਟਲੀ ਹੈ ਜੀ, ਬਿਲਕੁਲ ਰਿਲੈਕਸ। ਅੱਧੇ ਇੰਚ ਦਾ ਗੈਪ ਹੈਗਾ ਜੀ ਕਰੀਬ। ਓਕੇ। ਤੁਹਾਡੇ ਇਸ ਨੀ 'ਚ ਮੇਰੇ ਖਿਆਲ ਨਾਲ ਜ਼ਿਆਦਾ ਪੇਨ ਹੋਏਗੀ ਦੇ ਵਿੱਚ। ਤੁਹਾਡਾ L4 ਵਰਟੀਬਰਾ ਜਿਹੜਾ ਹੈਗਾ ਨਾ ਜੀ, L4 ਦੇ ਵਿੱਚ ਕੰਪਰੈਸ਼ਨ ਵੀ ਹੈ ਔਰ ਇਹ ਇੰਟਰਨਲ ਸਾਈਡ ਨੂੰ ਗਿਆ ਹੋਇਆ ਕਾਫੀ ਜ਼ਿਆਦਾ। ਪਹਿਲਾਂ ਪੁਆਇੰਟ ਬਣਾ ਪੇਨ ਇੱਧਰ ਵੈਸੇ ਵੀ ਹੈਗੀ, ਨਾਲੇ ਤੁਹਾਡੀ ਜਿਹੜੀ ਹੈਗੀ ਹੈ ਸਟ੍ਰੇਟ ਵੇ ਜਿਹੜੀ ਹੈ ਪ੍ਰੋਬਲਮ ਕਾਫੀ ਜ਼ਿਆਦਾ ਹੈਗੀ ਹੈ। ਓਕੇ। ਥੋੜਾ ਸੀਰੀਅਸ ਵੀ ਚੈੱਕ ਕਰ ਦਿੰਦੇ ਰਹਿਣਾ। ਆ ਸਾਈਡ ਹੈ ਬਸ ਇੱਥੋਂ ਇਹ ਪੇਨ ਬਹੁਤ ਰਹਿੰਦੀ ਹੈ। ਆ ਪੇਨ ਜ਼ਿਆਦਾ ਬਹੁਤ ਜ਼ਿਆਦਾ ਪੇਨ ਹੈ ਇੱਥੇ ਵੀ ਕੰਪਰੈਸ਼ਨ ਕਹਿ ਲਈਏ ਆਪਾਂ T3, 4, 5 ਦੇ ਵਿੱਚ ਜੀ ਬੋਡੀ ਬਿਲਕੁਲ ਰਿਲੈਕਸ ਰੱਖਣੀ ਜੀ। लंबा सा लो सर, छो जी। एक बार हो सर, लंबा सा लो, छो। ओके। ठीक है सर, उधर ठीक सर, लंबा सा लो, छो। ओके। एक बार हो सर, लंबा सा लो, छो। ठीक है सर, उल्टे हो जाए दोबारा। सर लंबा सा लेग पुश छो जी, छो बस रिलैक्स। हम साह ना लो, लो जी, रिलैक्स रिलैक्स।
ਇੱਥੇ ਵੀ ਸਵੈਲਿੰਗ ਹੈ ਤੁਹਾਡੇ। देखो सर लंबा सा लो, छड्डो। ये बाजू सर पीछे ले, सिर्फ यस नीचे रहने, थोड़ा पीछे ले। चलो मेरे भी प्रॉब्लम है ना कोई। ਤੁਸੀਂ ਇਹਨੂੰ ਥੱਲੇ ਨੂੰ ਪ੍ਰੈਸ ਕਰਨਾ, ਕਰੋ ਇੱਕ ਵਾਰ ਹੋਰ। ठीक है, ये बड़ा मैं थोड़ा सा नीचे। ओके बस जी। ये जगह पूरी कंप्रेस है थोड़ी। हाँ जी। सर्वाइकल रीजन है अप्रॉक्स सारा बॉडी को रिलैक्स। ऑर्गेनाइज ले नहीं, कोई नहीं, मैं पानी जी रिलैक्स बॉडी। ओके यस। खड़े हो सर, उधर फेस करो, बाजू पीछे लेकर उठो, ग्रिप करो, ग्रिप करो जी। इधर घूम दो, घूम दो, पैर जोड़ो। ਤੁਸੀਂ ਆਪਣੇ ਪੈਰ ਜੋੜ ਕੇ ਰੱਖਣੇ ਆ, ਪਿੱਛੇ ਨੂੰ ਨਹੀਂ ਆਉਣਾ ਤੁਸੀਂ, ਮਤਲਬ ਤੁਸੀਂ ਬਿਲਕੁਲ ਬੋਡੀ ਢਿੱਲੀ ਛੱਡ ਦਿਓ। ठीक है जी। ਬਿਲਕੁਲ ਰਿਲੈਕਸ, ਰਿਲੈਕਸ ਛੱਡੋ, ਰਿਲੈਕਸ ਛੱਡੋ, ਬੜੀ ਰਿਲੈਕਸ। ਓਕੇ ਇੱਕ ਵਾਰੀ ਹੋਰ ਲੰਬਾ ਸਾਹ ਲਓ, ਛੱਡੋ, ਰਿਲੈਕਸ। ਓਕੇ देखो चेक करो ये सेक्शन, देखो अपना कितना फील हो रहा है, तुम गर्दन कितना फील हो रहा है, थोड़ा रिलैक्स हो गया। रिलैक्स है। हाँ थोड़ा फर्क है जी। हम सीधे लेटना सर, सीधे लेटना। रिलैक्स, यस। रिलैक्स बड़ी जी। हम सर उल्टे हो रहे, उठे हो, बॉडी बिल्कुल रिलैक्स रखने, तुझे चकना नहीं जी, ढिला छो, बिल्कुल रिलैक्स। होल्ड कर लो, हम ठीक है। हाँ जी। ओके रिलैक्स।
ये पेन कटी सर, चेक करो हाँ जी थोड़ा फर्क है जी। ये साइड, जी। ये वाली पेन ये थोड़ी सी लग रही है। ये थोड़ी वधी है। हम्म। ओके कोई बात, सीधे हो जाओ सर, घूम जाओ, बिल्कुल घूम जाओ जी। लेग्स फोल्ड करो, दोनों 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 दोनों, यस करो, यस। साल एक बारी छो, बॉडी तो लिखे दोनों। सीधी करो, गोडे की पेन है। हाँ जी। गोडे की पेन है। किस विच ऐ जगह में क्या पेन है। ओके ओके कोई नहीं, बिल्कुल रिलैक्स। Still head over, relax. बिल्कुल रिलैक्स रखना सर, रिलैक्स। ਹੁਣ देखो सर पेन चेक करो, जॉइंट के विच ना कोई मेरे ख्याल नाल कोई पॉइंट है जड़ा तो वो पेन करदा रहिंदा। आ वाली चीज है, ये वाली? आ वाली चीज ये लॉक है सर। ये तो ऐसा ही जॉइंट हैगा जी, इलियक सैक्रल जॉइंट। ਜਿਹੜੀ ਸਾਈਡ ਪੇਨ ਸੀ ਕਿਦਾਂ ਹੁਣ कटी है थोड़ी। ਕਟੀ ਹੈ? ਹਾਂਜੀ ਠੀਕ ਹੈ, ਕਿਉਂਕਿ ਜਦੋਂ ਡੀਕੰਪਰੈਸ ਕਰਦੇ ਨਾ ਆਪਾਂ ਮਣਕਿਆਂ ਨੂੰ, ਠੀਕ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹ ਕਈ ਵਾਰੀ ਕਿਉਂਕਿ ਪੁਰਾਣੀ ਹੈ ਕਾਫੀ, हाँ जी ਜਦੋਂ ਅਸੀਂ ਮੂਵ ਕਰਦੇ ਹਾਂ ਬੋਡੀ ਬਰਾਸ ਨੂੰ ਥੋੜਾ ਬਹੁਤ, जी जी ਉਹਦੇ ਨਾਲ ਪੇਨ ਕਈ ਵਾਰੀ ਵੱਧਦੀ ਹੈ, ਲੇਕਿਨ ਨਾਲ ਦੀ ਨਾਲ ਰਿਲੈਕਸੇਸ਼ਨ ਵੀ ਫੀਲ ਹੁੰਦੀ ਵੀ ਹਾਂ ਤੁਰਨ ਦੇ ਵਿੱਚ ਫਰਕ ਆ ਰਿਹਾ ਹੈਗਾ। ਚੱਲ ਕੇ ਦੇਖੋ ਜਰਾ, ਵਾਕਿੰਗ ਸਟਾਈਲ ਦੇ ਵਿੱਚ ਕੋਈ ਫਰਕ ਲੱਗ ਰਿਹਾ ਹੋ ਤੁਹਾਨੂੰ ਆਪਣੇ? थोड़ा अच्छे हैवी वेट हो रहा है। ਓਕੇ, बिल्कुल ढिल्ला वही। जी नीज देखो अपने को, यही ज़्यादा नहीं, थोड़ा पेन का थोड़ा जहा फर्क तो है। फर्क पिया, ठीक है जी। ਜਿਹੜੀ बैक पे हैवीनेस लग रही थी भी चेक करो जरा, देखो थोड़ा टाइम लगेगा जी, जी हो जाएगा, बिल्कुल ओके हो जाएगा। ਹੁਣ ਆਊਟ ਆਫ 100 ਜੇ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਕਿੰਨਾ ਲੱਗ ਰਿਹਾ ਫਰਕ? मतलब 50% का फर्क लग रहा है। 30%? क्योंकि मैं एक्चुअली चाहता सीगा कि थोड़ी जी मेरी नैक ਨੂੰ नहीं ना स्टिच करे। जी बॉडी बिल्कुल रिलैक्स रखनी है जी। ਹੁਣ ਤੁਹਾਡਾ ਆਪਣਾ ਜਿਹੜਾ ਹੈਗਾ ਆਪਾਂ ਮੇਨ ਐਟਲਸ ਜਿਹੜਾ ਹੈਗਾ C1 ਜਿਹੜਾ ਹੈਗਾ ਉਹ ਖੋਲਣ ਲੱਗਿਆ, ਠੀਕ ਹੈ ਜੀ। ਕੋਈ ਸਰ ਬਸ ਰਿਲੈਕਸ ਰੱਖੋ, ਬੋਡੀ ਨੂੰ ਲੰਬਾ ਸਾਹ ਹੋ ਜਾਣਾ, ਛੱਡੋ,
यस ग्लास है ना पग बनने में। हाँ जी है यस यस लंबा करो छो बॉडी रिलैक्स करो लो जी लो सर हम देखो गर्दन चेक करो अपनी देखो की लग रहा है आ चीज हल्की हुई थोड़ी थोड़ी जकड़ा लगी है, हाँ जी थोड़ी जकड़ा लगी है। थोड़ी हैगी है कोई गल नहीं किन्नी की जगह ठीक है कुछ सिटिंग्स होर होंगी ਤੁਹਾਡੀਆਂ सर कोई गल नहीं। हो जाएगा